ਜਦੋਂ ਅੱਜ ਅਸੀਂ 74ਵੀਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਹੇ ਹਾਂ ਜਾਂ ਮਨਾ ਰਹੇ ਹਾਂ ਇੱਕ ਸਮੂਹਿਕ ਆਜ਼ਾਦੀ ਮਿਲੀ ਸਾਨੂੰ ਅੰਗਰੇਜ਼ਾਂ ਤੋਂ ਬ੍ਰਿਟਿਸ਼ ਤੋਂ ਔਰ ਉਸ ਆਜ਼ਾਦੀ ਦੇ ਵਿੱਚ ਅਹਿਮ ਰੋਲ ਰਿਹਾ ਸ਼ਹੀਦੇ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਚਾਚਾ ਸਰਦਾਰ ਅਜੀਤ ਸਿੰਘ ਹੋਰਾਂ ਦਾ ਜੋ ਇੱਥੇ ਹੀ ਖੇਡੇ ਇੱਥੇ ਹੀ ਸਿੱਖਿਆ ਇੱਥੋਂ ਹੀ ਸੋਚ ਉਹਨਾਂ ਦੀ ਪਰਵਾਨ ਚੜੀ ਕਮਾਲ ਦੀ ਗੱਲ ਹੈ ਕਿ ਜਿਵੇਂ ਅਜੀਤ ਸਿੰਘ ਸਿਰਫ ਇੱਕ ਗੱਲ ਸੁਣਨ ਲਈ ਰੁਕੇ ਹੋਏ ਸੀ ਆਜ਼ਾਦੀ ਜਿਵੇਂ ਹੀ ਉਹਨਾਂ ਦੇ ਕੰਨ 'ਚ ਪਈ ਔਰ ਉਸੇ ਦਿਨ ਹੀ ਉਹਨਾਂ ਨੇ ਸਵਾਸ ਤਿਆਗ ਦਿੱਤੇ ਜਿਸ ਦਿਨ ਸਾਨੂੰ ਆਜ਼ਾਦੀ ਮਿਲੀ ਹੈ ਉਹੀ ਦਿਨ ਹੈ ਉਹਨਾਂ ਦੇ ਸਵਰਗਵਾਸ ਹੋਣ ਦਾ ਔਰ ਜਿਨ੍ਹਾਂ ਹੋਰ ਬੜੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਪਰ ਇਹਨਾਂ ਸ਼ਹੀਦਾਂ ਦੇ ਵਿੱਚ ਜਿਨ੍ਹਾਂ ਨੂੰ ਸ਼ਹੀਦੇ ਆਜ਼ਮ ਕਿਹਾ ਗਿਆ ਉਹ ਵੀ ਇਸੇ ਧਰਤੀ ਤੋਂ ਗਏ ਸੀ ਸਰਦਾਰ ਭਗਤ ਸਿੰਘ ਅੱਜ ਅਸੀਂ ਉਸੇ ਧਰਤੀ ਤੇ ਬੈਠੇ ਹਾਂ ਤੇ ਆ ਜੋ ਕਿਸਾਨੀ ਦੇ ਝੰਡੇ ਵੇਖ ਰਹੇ ਹੋ ਜਾਂ ਇੱਧਰ ਲੀਡਰ ਸਾਹਿਬਾਨ ਵੱਲ ਵੇਖ ਰਹੇ ਹੋ ਜਾਂ ਤੁਸੀਂ ਆਪਦੇ ਆਪ ਨੂੰ ਵੇਖ ਲਓ ਇਹ ਵੀ ਇੱਕ ਲੜਾਈ ਹੈ ਆਜ਼ਾਦੀ ਦੀ ਆਜ਼ਾਦੀ ਦੀ ਜਦੋਂ ਲੜਾਈ ਬਹੁਤ ਮੁਖਰ ਹੋਈ ਸੀ ਤਾਂ ਉਦੋਂ ਵੀ ਇੱਕ ਕਿਸਾਨਾਂ ਦਾ ਸੰਘਰਸ਼ ਹੋਇਆ ਸੀ ਜਿਹਨੂੰ ਲੀਡ ਕੀਤਾ ਸੀ ਸਰਦਾਰ ਅਜੀਤ ਸਿੰਘ ਹੋਰਾਂ ਨੇ ਔਰ ਉਹ ਲੜਾਈ ਉਹਨਾਂ ਨੇ 9 ਮਹੀਨਿਆਂ 'ਚ ਜਿੱਤ ਲਈ ਸੀ 9 ਮਹੀਨੇ ਲੱਗੇ ਉਹਨਾਂ ਨੂੰ ਉਹਨਾਂ ਲੋਕਾਂ ਤੋਂ ਜਿੱਤਣ ਲਈ ਜਿਹੜੇ ਬਗਾਨੇ ਸੀ ਜਿਹੜੇ ਬਾਹਰੋਂ ਆਏ ਸੀ ਜਿਨ੍ਹਾਂ ਨੂੰ ਜ਼ੁਬਾਨ ਸਮਝ ਨਹੀਂ ਆਉਂਦੀ ਸੀ ਤੁਹਾਡੇ ਖਿਆਲ ਸਮਝ ਨਹੀਂ ਆਉਂਦੇ ਸੀ ਤੇ ਅੱਜ 1 ਸਾਲ ਹੋ ਗਿਆ ਲੜਦਿਆਂ ਨੂੰ ਜਿਹੜੇ ਸੋ ਕਾਲਡ ਹੁੰਦੇ ਕਹਿਣ ਨੂੰ ਸਾਡੇ ਨੇ ਜਾਂ ਸਾਡੀ ਸਰਕਾਰ ਹੈ ਇਹਨਾਂ ਨੂੰ ਇਹ ਗੱਲ ਪੱਲੇ ਨਹੀਂ ਪੈ ਰਹੀ ਕਿ ਆ ਜੋ ਸਾਰੇ ਬੈਠੇ ਨੇ ਜੋ ਪਾਰਲੀਮੈਂਟ 'ਚ ਹਾਲ ਹੋ ਰਿਹਾ ਹੈ ਜੋ ਪਿੰਡ ਪਿੰਡ 'ਚ ਹਾਲ ਹੋ ਰਿਹਾ ਹੈ ਇਹ ਲੋਕ ਕਿੰਨੇ ਅੰਦੋਲਤ ਨੇ ਔਰ ਵੈਸੇ ਵੀ ਜਦੋਂ ਇੱਕ ਜਨਮਾਨਸ ਬਣ ਜਾਂਦਾ ਕਿਸੇ ਗੱਲ ਲਈ ਉਹ ਤਾਂ ਵੈਸੇ ਹੀ ਮੰਨ ਲਈ ਜਾਂਦੀ ਹੈ ਅੱਜ ਦੁਨੀਆ ਦੇ ਜਿਹੜੇ ਸਭ ਤੋਂ ਵਿਕਸਿਤ ਦੇਸ਼ ਨੇ ਜੇ ਉੱਥੇ ਇੱਕ ਲੋਕਾਂ ਦੀ ਉਹਨਾਂ ਨੇ ਗਿਣਤੀ ਦਿੱਤੀ ਜਿਵੇਂ ਸਵਿਟਜ਼ਰਲੈਂਡ ਹੈ ਉੱਥੇ ਤਾਂ 10,000 ਬੰਦਾ ਇਕੱਠਾ ਹੋ ਕੇ ਆਵਾਜ਼ ਉਠਾਉਂਦੇ ਤਾਂ ਕਾਨੂੰਨ ਬਣਾ ਦਿੱਤਾ ਜਾਂਦਾ ਇੱਥੇ ਤਾਂ ਅਸੀਂ ਕਾਨੂੰਨ ਬਣਾਉਣ ਲਈ ਨਹੀਂ ਕਹਿ ਰਹੇ ਅਸੀਂ ਕਹਿ ਰਹੇ ਹਾਂ ਜਿਹੜੇ ਸਾਡੇ ਭਲੇ ਲਈ ਬਣਾਏ ਇਹਨਾਂ ਨੂੰ ਵਾਪਸ ਲੈ ਲਓ ਸਾਨੂੰ ਨਹੀਂ ਚਾਹੀਦੇ ਤੇ ਜੇ ਬਣਾਉਣੇ ਹੈ ਤਾਂ ਸਾਡੇ ਤੋਂ ਪੁੱਛ ਕੇ ਬਣਾਓ ਪਰ ਨਹੀਂ ਇਹ ਉਧਰ ਨੂੰ ਜਾਣ ਨੂੰ ਤਿਆਰ ਨਹੀਂ ਗਏ ਇੱਕ ਗੱਲ ਮੰਨਿਓ ਜੇ ਆਜ਼ਾਦੀ ਸਿਰਫ ਇੱਕ ਵਾਰੀ ਨਹੀਂ ਹੁੰਦੀ ਗੀ ਇਹ ਸਾਨੂੰ ਸਾਡੇ ਹਾਕਮਾਂ ਤੋਂ ਵਾਰ ਵਾਰ ਲੈਣੀ ਪੈਂਦੀ ਹੈ ਹੁਣ ਸਾਡੀ ਆਜ਼ਾਦੀ ਦੀ ਲੜਾਈ ਸ਼ੁਰੂ ਹੋਈ ਹੈ ਇੰਡੀਵਿਜੁਅਲ ਆਜ਼ਾਦੀ ਨਿੱਜੀ ਆਜ਼ਾਦੀ ਨਿੱਜੀ ਆਜ਼ਾਦੀ ਕੀ ਹੁੰਦੀ ਹੈ ਜਿਹੜੇ ਤੁਸੀਂ ਇਹ ਲੀਡਰ ਆਉਂਦੇ ਸੀ ਪਤਾ ਨਹੀਂ ਕੀ ਕਰਕੇ ਆਉਂਦੇ ਸੀ ਤੁਹਾਨੂੰ ਨਹੀਂ ਪਤਾ ਹੁੰਦਾ ਸੀ ਤੁਸੀਂ ਇਹਨਾਂ ਦੇ ਗਲਾਂ 'ਚ ਹਾਰ ਵੀ ਪਾਉਂਦੇ ਸੀਗੇ ਇਹਨਾਂ ਨੂੰ ਇੱਜ਼ਤ ਵੀ ਦਿੰਦੇ ਸੀ ਆਪਦੇ ਵਿਆਹ ਸ਼ਾਦੀ ਹਰ ਦਿਨ ਤਿਉਹਾਰ ਤੇ ਬੁਲਾਉਂਦੇ ਵੀ ਸੀ ਅੱਜ ਤੁਸੀਂ ਇਹਨਾਂ ਨੂੰ ਪਿੰਡਾਂ 'ਚ ਘੇਰ ਕੇ ਸਵਾਲ ਪੁੱਛਣੇ ਸ਼ੁਰੂ ਕਰਤੇ ਨੇ ਇਹ ਇੰਡੀਵਿਜੁਅਲ ਆਜ਼ਾਦੀ ਦੀ ਸ਼ੁਰੂਆਤ ਹੈ ਇਹ ਸ਼ੁਰੂਆਤ ਆ ਉਹਨਾਂ ਗੱਲਾਂ ਦੀ ਜਿਹਦੇ ਨਾਲ ਇਹ ਦੇਸ਼ ਪ੍ਰਦੇਸ਼ ਸਾਡੀ ਕੌਮ ਬਦਲੂਗੀ ਉਹ ਹੁੰਦੀ ਆ ਉਦੋਂ ਸ਼ੁਰੂ ਜਦੋਂ ਸਾਡੇ ਇੱਥੇ ਆਜ਼ਾਦੀ ਆ ਜੇ ਅਸੀਂ ਫਿਜ਼ੀਕਲ ਆਜ਼ਾਦ ਹੋਏ ਸੀ ਸਰੀਰਕ ਤੌਰ ਤੇ ਆਜ਼ਾਦ ਹੋਏ ਸੀ ਹੁਣ ਅਸੀਂ ਮੈਂਟਲੀ ਆਜ਼ਾਦ ਹੋਣਾ ਦਿਮਾਗੀ ਤੌਰ ਤੇ ਇਹ ਮੈਂ ਸਪੈਸ਼ਲੀ ਆਪਦੇ ਯੂਥ ਨੂੰ ਵੀ ਕਹੂੰਗਾ ਇਸ ਗੱਲ ਨੂੰ ਸੋਚਿਓ ਜੇ ਇਸ ਅੰਦੋਲਨ ਦੀ ਸਭ ਤੋਂ ਵੱਡੀ ਦੇਣ ਇਹ ਹੈ ਇਹਨਾਂ ਲੀਡਰ ਸਾਹਿਬਾਨਾਂ ਦੀ ਸਭ ਤੋਂ ਵੱਡੀ ਦੇਣ ਇਹ ਹੈ ਕਿ ਤੁਹਾਨੂੰ ਇਕੱਠੇ ਕਰਕੇ ਬਹਿ ਗਏ ਤੁਹਾਨੂੰ ਆਉਣ ਵਾਲੇ ਖਤਰੇ ਤੋਂ ਜਾਗਰੂਕ ਕਰਾਤਾ ਔਰ ਹੁਣੇ ਤੁਸੀਂ ਵੇਖਿਓ ਜੀ ਅੱਗੇ ਗੱਲ ਕਿੱਧਰ ਨੂੰ ਜਾ ਰਹੀ ਹੈ ਹੁਣ ਅਸੀਂ ਪਿੰਡਾਂ 'ਚ ਪੁੱਛਣ ਲੱਗ ਗਏ ਕਸਬੇ ਸ਼ਹਿਰਾਂ 'ਚ ਪੁੱਛਣ ਲੱਗ ਗਏ ਕਿ ਉਹ ਸਾਥੋਂ ਵੋਟ ਲੈ ਕੇ ਜਾਂਦੇ ਸੀ ਆਪਦੀਆਂ ਤਨਖਾਹਾਂ ਵੀ ਲੈਂਦੇ ਹੋ ਪੈਨਸ਼ਨਾਂ ਵੀ ਲੈਂਦੇ ਹੋ ਗੱਡੀਆਂ ਵੀ ਖੱਬੇ ਸੱਜੇ ਤੁਸੀਂ ਕਰਦੇ ਕੀ ਹੋ ਕੀਤਾ ਕੀ ਆ ਹੁਣ ਤੱਕ ਤੁਸੀਂ ਆਉਂਦੇ ਹੋ ਕਿਸਾਨ ਦੀ MSP ਹੈ ਜਿਹੜੀ ਇਹ ਜਦੋਂ MSP ਲਾਗੂ ਹੋਈ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਇਹਦੀ ਰੇਸ਼ੋ ਵੇਖ ਲਓ ਕਿਸ ਰੇਸ਼ੋ ਨਾਲ ਵਧੀ ਹੈ ਤੇ ਬਾਕੀ ਤਨਖਾਹਾਂ ਵੇਖ ਲਓ ਕਿਸ ਰੇਸ਼ੋ ਨਾਲ ਵਧੀਆਂ ਨੇ ਇੱਥੋਂ ਤੁਹਾਨੂੰ ਪਤਾ ਲੱਗ ਜੂਗਾ ਕਿੰਨੀ ਨਾ ਇਨਸਾਫੀ ਹੁੰਦੀ ਆ ਰਹੀ ਹੈ ਉਹ ਫਿਗਰ
जो स्वामीनाथन होरां ने जां जो दित्ते है कि किन्ना घाटा किसान ऑलरेडी खा चुकिया है ओदा पूरा की करना है, जिहड़ी थोड़ी बहुत गरंटी हैगी ओह वी खोण नूं फिरदी है। अगे जी मार्केट ते छड़ दिओ, तुसी मार्केट ते छड्डिया बिहार दे विच, तराई दे विच, यूपी दे विच, सारे बाकी देश दे विच हाल की है उत्थों दे किसानां दा, भर भर के ट्रक थोड़े इत्थे वेचण आउंदे ने। जे मार्केट इन्नी कमाल दी है तो उत्थे यार वधिया करके दिखा दिओ, असीं वी कर लांगे। गल इह है कि तुसी उहनां नूं साडे वर्गा नहीं करना चाहुंदे, सानू उहनां वर्गा करना चाहुंदे हो कि जिहड़ी दो वक्त की रोटी खाने आ उह वी ना खा पाओ। इन्हां नूं पुछो पर कैपिटा, पर कैपिटा हुंदा हर परिवार की जां हर बंदे की तनखा किन्नी है कमाई किसान की, 500 रुपया। ਉਹ ਇਹਦੇ ਨਾਲ ਗੁਜ਼ਾਰਾ ਕਰਕੇ ਵਿਖਾਉਣਗੇ, ਇਹ ਕਰਕੇ ਵਿਖਾ ਸਕਦੇ ਨੇ। ਔਰ MSP ਅਗੇ ਜੀ ਇੱਥੇ ਦੁਨੀਆ 'ਚ ਕਿਤੇ ਨਹੀਂ, ਆ ਯੂਰਪ ਦੇ ਵਿੱਚ ਸਪੇਨ ਹੈ ਇੱਕ ਦੇਸ਼ ਜਿਹਦੀ ਇਕਨੋਮੀ ਮਾਰਕੀਟ ਦੇ ਉੱਤੇ ਨਿਰਭਰ ਹੈ, ਬਾਵਜੂਦ ਉਸਦੇ ਉਸਨੇ MSP ਦਿੱਤੀ। ਜੇ ਉੱਥੇ MSP ਹੋ ਸਕਦੀ ਹੈ ਤਾਂ ਫਿਰ ਇੱਥੇ ਬਾਕੀ ਦੇਸ਼ ਨੂੰ ਕਿਉਂ ਨਹੀਂ ਦਿੱਤੀ ਜਾ ਸਕਦੀ, ਬਾਕੀ 23 ਫਸਲਾਂ 'ਤੇ ਕਿਉਂ ਨਹੀਂ ਦਿੱਤੀ ਜਾ ਸਕਦੀ। ਹੁਣੇ ਆਉਂਦੇ ਨੇ 17 ਲੱਖ ਕਰੋੜ ਰੁਪਈਆ ਸਾਲ ਦਾ ਸਾਨੂੰ ਦੇਣਾ ਪਊ, ਜੇ ਸਾਰੀ ਫਸਲਾਂ ਤੇ ਜੋ MSP ਘੋਸ਼ਿਤ ਕੀਤੀ ਜਾਂਦੀ ਜੇ ਸਰਕਾਰ ਬਾਏ ਕਰੇ। ਗਲਤ ਫਿਗਰ, ਬਿਲਕੁਲ ਇੰਨੇ ਦੀ ਲੋੜ ਨਹੀਂ ਗੀ। ਜ਼ਿਆਦਾ ਵਿਸਥਾਰ ਨਾਲ ਤੁਹਾਨੂੰ ਰਾਜੇਵਾਲ ਸਾਹਿਬ ਸਮਝਾ ਦੇਣਗੇ, ਬਟ 2 ਲੱਖ ਕਰੋੜ ਤੋਂ ਉੱਤੇ ਜਾਂਦਾ ਨਹੀਂ ਇਹ ਫਿਗਰ, ਬਿਲਕੁਲ ਨਹੀਂ ਜਾਂਦਾ। ਔਰ ਰਹੀ ਗੱਲ ਇਹ ਕਿ ਤੁਸੀਂ ਖੈਰਾਤ ਦੇ ਰਹੇ ਹੋ ਯਾਰ, ਸਾਨੂੰ ਇਹ ਖੈਰਾਤ ਥੋੜੀ ਹੈ, ਇਹਨੂੰ ਲਓ, ਪ੍ਰੋਪਰ ਸਟੋਰ ਕਰੋ, ਅੱਗੇ ਸੇਲ ਕਰੋ। ਕੌਣ ਰੋਕ ਰਿਹਾ ਤੁਹਾਨੂੰ ਉਸ ਕੰਮ ਤੋਂ? ਜੇ ਤੁਹਾਨੂੰ ਉਹ ਕੰਮ ਨਹੀਂ ਆਉਂਦਾ ਤਾਂ ਉਹਦਾ ਖਮਿਆਜ਼ਾ ਕਿਸਾਨ ਕਿਉਂ ਭੁਗਤਣ? ਇਹਦਾ ਕੋਈ ਜਵਾਬ ਨਹੀਂ ਗਾ, ਕਿਉਂਕਿ ਜਵਾਬ ਦੇਣ ਦੀ ਤਾਂ ਇਹਨਾਂ ਨੂੰ ਆਦਤ ਨਹੀਂ ਗੀ। ਇਹ ਆਦਤ ਤਾਂ ਆਪਾਂ ਹੁਣ ਪਾਉਣੀ ਹੈ, ਜਿਹੜੀ ਮੈਂ ਇੰਡੀਵਿਜੁਅਲ ਆਜ਼ਾਦੀ ਦੀ ਗੱਲ ਕਰ ਰਿਹਾ। ਇਸ ਆਜ਼ਾਦੀ ਨੇ ਸਾਨੂੰ ਇਹ ਹੱਕ ਦਿੱਤਾ ਕਿ ਅਸੀਂ ਇਹਨਾਂ ਨੂੰ ਪੁੱਛੀਏ ਕਿ ਦੱਸੋ ਅਸੀਂ ਤੁਹਾਨੂੰ ਇੱਕ ਡਿਊਟੀ ਦਿੱਤੀ ਸੀਗੀ, ਜਿਵੇਂ ਸਾਰੀ ਡਿਊਟੀ ਤੁਸੀਂ ਨਿਭਾਉਂਦੇ ਹੋ ਅਸੀਂ ਨਿਭਾਉਂਦੇ ਹਾਂ, ਇਹਨਾਂ ਦੀ ਵੀ ਡਿਊਟੀ ਸੀ ਸਾਡੇ ਹੱਕਾਂ ਦੀ ਰਾਖੀ ਦੀ। ਉਹ ਕੀ ਹੋਇਆ? ਉਹਦਾ ਜਿਹੜਾ ਇੱਕ ਅਰਥਚਾਰਾ ਵਰਲਡ ਦਾ, ਉਹਦੇ ਵਿੱਚ ਇੱਕ ਲੌਬੀ ਕੰਮ ਕਰਦੀ ਹੈ ਜਿਨ੍ਹਾਂ ਦੇ ਹਿੱਤ ਹਮੇਸ਼ਾ ਕਿਸਾਨਾਂ ਨਾਲ ਟਕਰਾਏ ਨੇ। ਔਰ ਉਹਨਾਂ ਦੀ ਇੱਕ ਨੀਤੀ ਹੈ ਕਿ ਕਿਸਾਨ ਕਿਸਾਨੀ ਤੋਂ ਪਾਸੇ ਹਟੇ, ਵੱਡੇ ਕਾਰਪੋਰੇਟ ਜਾਂ ਘਰਾਣੇ ਆਉਣ, ਉਹ ਜ਼ਮੀਨ ਨੂੰ ਇੱਕ ਥਾਂ ਤੇ ਬੰਨ ਲੈਣ, ਚਾਹੇ ਕਿਸ ਦੀ 3 ਲੱਖ ਜ਼ਮੀਨ ਹੋਵੇ ਏਕੜ, ਚਾਹੇ 5 ਲੱਖ ਏਕੜ ਹੋਵੇ, ਜਿਵੇਂ ਕਿ ਬੈਲਗੇਟ ਦੀ ਹੈਗੀ ਹੈ ਅਮਰੀਕਾ ਦੇ ਵਿੱਚ। ਔਰ ਤੁਸੀਂ ਮਾਲਕ ਨਹੀਂ, ਮੁਜਾਰੇ ਬਣ ਕੇ ਉਹਦੇ ਤੇ ਕੰਮ ਕਰੋ। ਔਰ ਫਿਰ ਇੱਥੋਂ ਬਹੁਤ ਸਾਰੇ ਲੋਕ ਉੱਜੜ ਕੇ ਸ਼ਹਿਰਾਂ ਲਿਜਾਉਣ, ਇੱਕ ਸਸਤੀ ਲੇਬਰ ਹੋਵੇ। ਓਏ ਇਹ ਮਾਡਲ ਤਾਂ ਯੂਰਪ ਔਰ ਅਮਰੀਕਾ ਕੈਨੇਡਾ 'ਚ ਨਹੀਂ ਚੱਲਿਆ, ਸਾਡੇ ਇੱਥੇ ਕਿਵੇਂ ਚੱਲ ਜੂ ਜਿੱਥੇ 40-60% ਲੋਕ ਖੇਤੀ ਤੇ ਨਿਰਭਰ ਨੇ? ਜੇ ਸਾਰੇ ਦੇ ਸਾਰੇ ਚਲੇ ਗਏ ਸ਼ਹਿਰਾਂ 'ਚ, ਖਾਨਾ ਜੰਗੀ ਹੋਜੂ, ਜਾਣਗੇ ਕਿੱਥੇ? ਕੀੜੇ ਮਕੌੜਿਆਂ ਵਾਂਗੂ ਰਹਿਣਗੇ ਉੱਥੇ ਜਾ ਕੇ, ਬਟ ਇਹ ਸਮਝਦੇ ਨਹੀਂ, ਕਿਉਂਕਿ ਇਹਨਾਂ ਨੂੰ ਸਮਝ ਖੁਦ ਹੀ ਨਹੀਂ। ਇਹਨਾਂ ਦੇ ਉੱਤੋਂ WTO ਹੈ, ਇੱਕ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਵਰਲਡ ਬੈਂਕ ਹੈ, ਉਹ ਇੱਕ ਪੂਰੇ ਦੇ ਪੂਰਾ ਸਿਸਟਮ ਇਹਨਾਂ ਨੂੰ ਦੇ ਦਿੰਦੇ ਨੇ, ਔਰ ਇਹ ਆਂਦੇ ਜੀ ਇਹਨੂੰ ਲਾਗੂ ਕਰ ਦਿਓ। ਇਹ ਆਂਦੇ ਨੇ ਨਾ ਤੁਹਾਡੇ ਕੋਲ ਜਵਾਬ ਨਹੀਂ। ਆ ਹੁਣੇ ਦੱਸ ਕੇ ਹਟੇ ਨੇ ਭਾਈ ਸਾਹਿਬ ਕਿ ਇੱਕ ਇੱਕ ਗੱਲ ਲਈ ਇਹਨਾਂ ਨੇ ਨਿਰ ਉੱਤਰ ਕੀਤਾ ਉਹਨਾਂ ਨੂੰ ਨੈਗੋਸੀਏਸ਼ਨ ਦੇ ਵਿੱਚ ਬਹਿ ਕੇ, ਨੈਗੋਸੀਏਸ਼ਨ ਜਿਹੜੀਆਂ 11-13 ਮੀਟਿੰਗਾਂ ਹੋਈਆਂ ਨੇ ਉਹਦੇ ਵਿੱਚ ਬਹਿ ਕੇ ਇਹਨਾਂ ਦੇ ਇਹਨਾਂ ਨੂੰ ਪੁੱਛ ਲਓ। ਆ ਸਾਡੇ ਫਿਰਦੇ ਨੇ, ਉੱਥੋਂ ਵਾਲੇ ਫਿਰਦੇ ਨੇ, ਇਹਨਾਂ ਨੂੰ ਕਹੋ ਆਓ ਬੈਠੋ, ਕਿਸੇ ਵੀ ਬੰਦੇ ਨਾਲ ਬਹਿ ਜਾ, ਲੀਡਰਾਂ 'ਚ ਤਾਂ ਛੱਡੋ, ਆਮ ਆਪਣੇ 'ਚੋਂ ਕਿਸੇ ਨੂੰ ਬਾ ਲੈਣ ਅਤੇ ਜਵਾਬ ਦੇ ਦੇਣ ਕਿ ਹਾਂਜੀ ਦੱਸੋ ਇਹ ਗੱਲ ਕੀ ਹੈ, ਬਿੱਲਾਂ ਬਾਰੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਸਾਨੂੰ ਦੱਸ ਦਿਓ, ਕੱਖ ਪੱਲੇ ਨਹੀਂ ਇਹਨਾਂ ਦੇ। ਸੋ ਮੇਰੀ ਇੱਕ ਲੈ ਦੇ ਕੇ ਲੱਭੋ ਲਭਾਵ ਗੱਲ ਦਾ ਇਹ ਹੈ ਕਿ ਬਿੱਲਾਂ ਦੀ ਡਿਟੇਲ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ, ਕਿਹੜੇ ਬਿੱਲ ਦਾ ਕੀ ਰੀਜ਼ਨ ਹੈ, ਕਿਉਂ ਅਸੀਂ ਉਹਦੀ ਡਿਮਾਂਡ ਕਰ ਰਹੇ ਹਾਂ। ਪਰ ਹੁਣ ਇੱਕ ਗੱਲ ਯਾਦ ਰੱਖਿਓ ਜੇ, ਸਾਨੂੰ ਆਪਦੇ ਹੱਕ ਲੈਣੇ ਪੈਣੇ ਆ, ਦਿੰਦਾ ਕੋਈ ਨਹੀਂ ਹੁੰਦਾ ਗਾ। ਗੁਰੂ ਸਾਹਿਬ ਨੇ ਕਿਹਾ ਸੀ ਰਾਜ ਵੀ ਨਿੱਜ ਬਲ ਨਾਲ ਲਿਆ ਜਾਂਦਾ ਹੈ, ਇੱਥੇ ਤਾਂ ਹੱਕ ਉਦੋਂ ਪਹਿਲਾਂ ਦੀ ਗੱਲ ਹੈ, ਹੱਕ ਅਸੀਂ ਲੈਣੇ ਹੈ। ਔਰ ਅਸੀਂ ਉਸ ਫਲਸਫੇ 'ਚੋਂ ਆਉਂਦੇ ਹਾਂ ਜਿੱਥੇ ਕਿਹਾ ਜਾਂਦਾ ਹੈ ਨਿਸ਼ਚੇ ਕਰ ਆਪਣੀ ਜੀਤ ਕਰੋ। ਅਸੀਂ ਜਿੱਤ ਮੰਨ ਚੁੱਕੇ ਹਾਂ, ਇਹ ਨਿਸ਼ਚੇ ਆ ਸਾਡਾ
सिर्फ ओदा ऐलान बाकी है और वो ऐलान भी करा के जावांगे। तुसी जो सारे जागृत होए हैं, ये जागृति आप दे च बनाई रखियो जे, ये बहुत जरूरी है क्योंकि ये अंदोलन वर्ल्ड च फैलिया। अज अमेरिका दे एक फिल्म मेकर ने जिहड़े के शामिल ने किसानां दे विच उत्थों बी पेन, उन्होंने सारे किसानों वालों कहा कि साडा असी थोड़े नाल सॉलिडरिटी नाल खड़े हैं, मतलब असी भी मजबूती नाल थोड़े अल वेख रहे ते थोड़े नाल खड़े हैं। दुनिया थोड़े अल वेख रही है, दुनिया कदे कदे पिछे लगती है जां वेंदी है, अज असी उह पिछे लाई हुई है और उहदा जिहड़ा धुरा है उहदा जिहड़ा बेस है उह पंजाब है। सो साडा इह फर्ज़ बनदा है जिवें असी शुरुआत कीती सी उवें एंड करना है। सो जुड़ के एक नके विच दी निकलना है। मैं फिर कहूंगा गलतियां भी हो सकदियां ने, गिले शिकवे भी हो सकते ने, सिर मत्थे एडे वड्डे अंदोलन च हुंदे ने, पर असी इन्हां दी कॉल ते जाना है जो लीडर बैठे ने साडे सामने, ए इन्हां ने लंबे घोल कुले ने, असी इन्हां दी कॉल ते जाना है, ये सानू लीड कर रहे ने, असी मजबूती नाल पिछे खड़ना है तां जो साडी आवाज जो असी बड़ियां होर गल्लां मनाउणियां ने, ये पहली है। इस तो अगे भी बड़ा लंबा रस्ता है पर पहली जित जरूरी है। अज तुसी उस धरती ते बैठे हो जिन्हां ने अहम रोल अदा किया सी अंग्रेजा नूं इत्थे कढ़न च, अज उसे धरती तो बह के प्रण करियो जे कि जदों तक असी जितदे नहीं, जदों तक असी इह वापस नहीं करा दिंदे ते MSP ते कानून नहीं बनवा दिंदे, असी उहनां बॉर्डरां तो वापस नहीं आवांगे। इह एक जदों सरदार भगत सिंह होरां नूं फांसी लई लैके जा रहे सी तां उहनां ने एक गाना गाया सी, एक गीत गाया सी जो अमूमन गाउंदे सी, सरफरोशी की तमन्ना हमारे दिल में है, देखना है जोर कितना बाजुए कातल में है। उहनां ने उहनां बाहवां दा जोर वेख के उहनां नूं भजाया सी, अज असीं वेख रहे हां। जदों वो फांसी वाल जा रहे सी तां उदों जदों कोई अखबार नहीं सी, कोई TV या सोशल मीडिया नहीं सी, उन्हां जवानां ने सारिआं नूं अंदोलित करता सी, सारा लाहौर जमा होण लग्गिआ सी लाहौर जेल दे बाहर, तां उन्हां ने फांसी पहलां दित्ती सी। जदों वह जा रहे सी फांसी वाल तां उन्हां ने कंधां कंबल लातीआं सी नारिआं नाल ते गाणे नाल, अज असी इत्थे बह के तैन नारे लावांगे और उन्हां दी आवाज दिल्ली नहीं बल्कि उस दुनिया तक पहुंचनी चाहिए है जिन्हां ने अर्थचारा चलाया है कि किसान नूं बर्बाद करना है। असी कहांगे नहीं, इत्थों दा अर्थचारा यह है किसान आबाद होगा और बाकी सारा कुछ उहदे आसे पासे होगा। ये असी सोच लिया है, ये असी करांगे, ये थोड़े नारे की आवाज उत्थों तक पहुंचनी चाहिए है। सो पूरे उत्साह नाल मुठियां मीच के ते बाहां उलार के जवाब दियो जे, बोले सोनिया किसान मजदूर एकता इंकलाब। वाहेगुरु जी का खालसा, वाहेगुरु जी की।